ਸਤਿ ਸ਼੍ਰੀ ਅਕਾਲ ਜੀ। ਗੁਰਪ੍ਰੀਤ ਸਿੰਘ ਨੇ ਫਿਰੋਜ਼ਪੁਰ ਤੋਂ, ਜਿਨ੍ਹਾਂ ਦਾ ਰੀਸੈਂਟਲੀ ਓਪਨ ਵਰਕ ਪਰਮਿਟ ਵੀਜ਼ਾ ਅਪਰੂਵ ਹੋ ਗਿਆ ਆ। ਗੁਰਪ੍ਰੀਤ ਸਿੰਘ ਦੀ ਫਾਈਲ ਮਾਰਚ 2022 ਦੇ ਵਿੱਚ ਅਪਲਾਈ ਹੋਈ ਸੀ ਅਤੇ ਜੋ ਇਹਨਾਂ ਦਾ ਵੀਜ਼ਾ 12 ਅਗਸਤ 2022 ਨੂੰ ਸਾਡੇ ਕੋਲ ਅਪਰੂਵ ਹੋ ਕੇ ਪਹੁੰਚ ਚੁੱਕਿਆ ਵਾ। ਸੋ ਗੁਰਪ੍ਰੀਤ ਕੰਗਰੈਚੁਲੇਸ਼ਨ। ਥੈਂਕ ਯੂ ਸਰ। ਗੁਰਪ੍ਰੀਤ, ਕਿਵੇਂ ਪਤਾ ਲੱਗਾ ਸੀ ਮੈਕਰੋ ਬਲੂਮ ਬਾਰੇ ਐਂਡ ਕਿਵੇਂ ਦਾ ਐਕਸਪੀਰੀਅੰਸ ਹੈ ਤੁਹਾਡਾ? ਸਰ ਮੈਂ ਸੋਸ਼ਲ ਮੀਡੀਆ 'ਤੇ ਬਹੁਤ ਦੇਖਦਾ ਸੀ ਕਿ ਮੈਕਰੋ ਗਲੋਬਲ ਬਾਰੇ, ਇੱਥੋਂ ਮੈਨੂੰ ਬਹੁਤ ਵਧੀਆ ਲੱਗਾ ਕਿ ਸਾਰੀ ਟੀਮ ਵਧੀਆ ਗਾਈਡ ਕਰਦੇ ਆ, ਅਤੇ ਮੈਂ ਆਪਣਾ ਕੇਸ ਇੱਥੇ ਲਾਉਣ ਦਾ ਸੋਚਿਆ ਅਤੇ ਮੈਂ ਆਪਣਾ ਫਾਈਲ ਵੀ ਇੱਥੋਂ ਲਾਈ ਕਿ ਮੈਨੂੰ ਬਹੁਤ ਵਧੀਆ ਰਿਸਪੋਂਸ ਮਿਲਿਆ ਕਿ ਅੱਜ ਜੋ ਮੇਰਾ ਕਿ ਓਪਨ ਵਰਕ ਪਰਮਿਟ ਦਾ ਵੀਜ਼ਾ ਆ ਗਿਆ, ਅਤੇ ਮੈਂ ਬਹੁਤ ਖੁਸ਼ ਹਾਂ ਕਿ ਸਾਰੀ ਟੀਮ ਦਾ, ਮੈਂ ਮੈਕਰੋ ਗਲੋਬਲ ਦੀ ਦਾ ਬਹੁਤ ਧੰਨਵਾਦ ਕਰਦਾ ਕਿ ਮੈਂ ਸਾਰਿਆਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਕਿ ਜਿਹੜੇ ਨੇ ਫਾਈਲ ਲਾਉਣੀ ਅੱਗੇ ਇੱਕ ਵਾਰੀ ਜ਼ਰੂਰ ਵਿਜਿਟ ਕਰਨ ਇੱਥੇ, ਕਿ ਟੀਮ ਨੂੰ ਮਿਲਣ, ਬਹੁਤ ਵਧੀਆ ਗਾਈਡ ਕਰਦੇ। ਥੈਂਕ ਯੂ। I'm sorry.